Hello friends and welcome to Photoshop Punjabi. If you are an English user and watching my video for the first time, then please refer to the subtitles because I'd be doing this video in my own language, Punjabi. Hello ਦੋਸਤੋ ਸਤਿ ਸ਼੍ਰੀ ਅਕਾਲ ਤੇ ਇਹ ਹੈ ਮੇਰੀ ਅੱਜ ਦੀ ਨਵੀਂ ਵੀਡੀਓ ਨੈਵੀਗੇਸ਼ਨ ਇਨ ਫੋਟੋਸ਼ਾਪ। ਨੈਵੀਗੇਸ਼ਨ ਦਾ ਮਤਲਬ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਫੋਟੋ ਨੂੰ ਇੱਧਰ ਉੱਧਰ ਮੂਵ ਕਰਦੇ ਹੋ ਤਾਂ ਕਿ ਤੁਸੀਂ ਉਹਨੂੰ ਐਡਿਟ ਕਰ ਸਕੋ। ਜੇ ਤੁਸੀਂ ਇੱਕ ਬਿਗਨਰ ਹੋ ਫੋਟੋ ਐਡੀਟਿੰਗ ਦੇ ਵਿੱਚ ਤਾਂ ਇਹ ਵੀਡੀਓ ਬਿਲਕੁਲ ਤੁਹਾਡੇ ਲਈ ਹੈ ਕਿਉਂਕਿ ਇਹਦੇ ਵਿੱਚ ਕੁਝ ਬੇਸਿਕ ਟਿਪਸ ਹੋਣਗੇ ਤੇ ਜੇ ਤੁਸੀਂ ਕੁਝ ਐਡਵਾਂਸ ਯੂਜ਼ਰ ਹੋ ਤਾਂ ਵੀ ਇਹ ਵੀਡੀਓ ਤੁਹਾਡੇ ਲਈ ਹੈ ਕਿਉਂਕਿ ਇਹਦੇ ਵਿੱਚ ਐਡਵਾਂਸ ਟਿਪਸ ਵੀ ਹੋਣਗੇ ਜਿਹੜੇ ਕਿ ਤੁਹਾਨੂੰ ਹੈਲਪ ਕਰਨਗੇ। ਤਾਂ ਸਭ ਤੋਂ ਪਹਿਲਾਂ ਆਉਂਦਾ ਜ਼ੂਮ ਟੂਲ ਸਿਲੈਕਟ ਕਰਨ ਲਈ ਤੁਸੀਂ ਆਪਣੇ ਟੂਲ ਬਾਰ ਦੇ ਉੱਤੇ ਮੈਗਨੀਫਾਈਂਗ ਗਲਾਸ ਵਾਲੇ ਆਈਕਨ ਤੇ ਕਲਿੱਕ ਕਰੋ ਜਾਂ ਫਿਰ ਪ੍ਰੈਸ ਕਰੋ Z ਆਪਣੇ ਕੀਬੋਰਡ ਦੇ ਉੱਪਰ। ਤੁਸੀਂ ਦੇਖੋਗੇ ਕਿ ਤੁਹਾਡਾ ਜਿਹੜਾ ਮਾਊਸ ਦਾ ਪੁਆਇੰਟਰ ਹੈ ਉਹ ਵੀ ਮੈਗਨੀਫਾਈਂਗ ਗਲਾਸ ਦੀ ਸ਼ੇਪ ਦੇ ਵਿੱਚ ਆ ਗਿਆ ਤੇ ਜੇ ਤੁਸੀਂ ਆਪਣੀ ਫੋਟੋ ਤੇ ਕਲਿੱਕ ਤੇ ਡਰੈਗ ਕਰੋਗੇ ਰਾਈਟ ਸਾਈਡ ਨੂੰ ਤਾਂ ਜ਼ੂਮ ਇਨ ਹੋਏਗੀ ਤੇ ਕਲਿੱਕ ਤੇ ਡਰੈਗ ਕਰੋਗੇ ਲੈਫਟ ਸਾਈਡ ਨੂੰ ਤਾਂ ਇਹ ਜ਼ੂਮ ਆਊਟ ਹੋਏਗੀ। ਜਾਂ ਫਿਰ ਤੁਸੀਂ ਆਪਣੇ ਆਪਸ਼ਨਸ ਬਾਰ ਤੇ ਜਾ ਕੇ ਪਲੱਸ ਵਾਲੇ ਆਈਕਨ ਤੇ ਕਲਿੱਕ ਕਰੋ ਤੇ ਆਪਣੀ ਇਮੇਜ ਤੇ ਕਲਿੱਕ ਕਰੋ ਤਾਂ ਕਿ ਜ਼ੂਮ ਇਨ ਹੋਏ ਜਾਂ ਮਾਈਨਸ ਵਾਲੇ ਆਈਕਨ ਤੇ ਕਲਿੱਕ ਕਰਕੇ ਇਮੇਜ ਤੇ ਕਲਿੱਕ ਕਰੋ ਤਾਂ ਕਿ ਜ਼ੂਮ ਆਊਟ ਹੋਏ। ਜਾਂ ਫਿਰ ਤੁਸੀਂ ਆਪਣੇ ਕੀਬੋਰਡ ਤੇ ਆਲਟ ਪ੍ਰੈਸ ਕਰੋ ਜਿਹਦੇ ਨਾਲ ਕੀ ਆ ਉਹ ਦੋਨੋਂ ਆਈਕਨਸ ਦੇ ਵਿੱਚ ਆਪਣੇ ਆਪ ਟੌਗਲ ਹੋਏਗਾ। ਤੇ ਸਾਡਾ ਅਗਲਾ ਟੂਲ ਹੈ ਹੈਂਡ ਟੂਲ ਨੂੰ ਸਿਲੈਕਟ ਕਰਨ ਲਈ ਤੁਸੀਂ ਆਪਣੇ ਟੂਲ ਬਾਰ ਤੇ ਹੈਂਡ ਵਾਲੇ ਆਈਕਨ ਨੂੰ ਪ੍ਰੈਸ ਕਰੋ ਜਾਂ ਫਿਰ ਪ੍ਰੈਸ ਕਰੋ H ਆਪਣੇ ਕੀਬੋਰਡ ਦੇ ਉੱਪਰ। ਹੈਂਡ ਟੂਲ ਨੂੰ ਯੂਜ਼ ਕਰਨਾ ਕਾਫੀ ਆਸਾਨ ਹੈ, ਬਸ ਆਪਣੀ ਇਮੇਜ ਦੇ ਉੱਪਰ ਕਲਿੱਕ ਤੇ ਡਰੈਗ ਕਰੋ ਤੇ ਤੁਹਾਡੀ ਇਮੇਜ ਆਪਣੇ ਆਪ ਸਕਰੋਲ ਹੋਏਗੀ ਜਿਸ ਤਰ੍ਹਾਂ ਤੁਸੀਂ ਕਲਿੱਕ ਤੇ ਡਰੈਗ ਕਰ ਰਹੇ ਹੋ। ਜਾਂ ਫਿਰ ਤੁਸੀਂ ਸਿੰਪਲੀ ਸਕਰੋਲ ਬਾਰ ਯੂਜ਼ ਕਰਕੇ ਵੀ ਆਪਣੀ ਇਮੇਜ ਨੂੰ ਸਕਰੋਲ ਕਰ ਸਕਦੇ ਹੋ ਜਿੱਦਾਂ ਕਿ ਤੁਸੀਂ ਕਿਸੇ ਵੀ ਹੋਰ ਵਿੰਡੋ ਐਪਲੀਕੇਸ਼ਨ ਦੇ ਵਿੱਚ ਸਕਰੋਲ ਬਾਰ ਯੂਜ਼ ਕਰਦੇ ਹੋ। ਤੇ ਹੁਣ ਆ ਗਈ ਟਿਪ ਨੰਬਰ 4। ਤੁਸੀਂ ਸਿੰਪਲੀ ਆਲਟ ਪ੍ਰੈਸ ਕਰੋ ਆਪਣੇ ਕੀਬੋਰਡ ਤੇ ਮਾਊਸ ਦੇ ਸਕਰੋਲ ਬਟਨ ਨੂੰ ਸਕਰੋਲ ਅਪ ਕਰੋ ਜ਼ੂਮ ਇਨ ਕਰਨ ਦੇ ਲਈ ਤੇ ਸਕਰੋਲ ਡਾਊਨ ਕਰੋ ਜ਼ੂਮ ਆਊਟ ਕਰਨ ਲਈ। ਕਾਫੀ ਲੋਕਾਂ ਨੂੰ ਆਲਟ ਪ੍ਰੈਸ ਕਰਕੇ ਜ਼ੂਮ ਕਰਨਾ ਚੰਗਾ ਨਹੀਂ ਲੱਗਦਾ ਤੇ ਜੇ ਤੁਹਾਨੂੰ ਵੀ ਨਹੀਂ ਲੱਗਦਾ ਤਾਂ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਜਾਓ ਐਡਿਟ ਤੇ ਉੱਥੇ ਪ੍ਰੈਫਰੈਂਸਿਸ ਤੇ ਜਨਰਲ ਸੈਟਿੰਗਸ ਤੇ ਉੱਥੇ ਜਾ ਕੇ ਤੁਸੀਂ ਕਲਿੱਕ ਕਰੋ ਜ਼ੂਮ ਵਿਦ ਸਕਰੋਲ ਦੇ ਉੱਪਰ ਤੇ ਪ੍ਰੈਸ ਓਕੇ। ਤੇ ਹੁਣ ਤੁਹਾਨੂੰ ਆਲਟ ਪ੍ਰੈਸ ਕਰਨ ਦੀ ਲੋੜ ਨਹੀਂ, ਸਿੰਪਲੀ ਤੁਸੀਂ ਸਕਰੋਲ ਅਪ ਜਾਂ ਡਾਊਨ ਕਰਕੇ ਜ਼ੂਮ ਇਨ ਜਾਂ ਆਊਟ ਕਰ ਸਕਦੇ ਹੋ। ਪਰ ਮੈਂ ਇਹ ਆਪਸ਼ਨ ਯੂਜ਼ ਕਰਨਾ ਪ੍ਰੈਫਰ ਨਹੀਂ ਕਰਦਾ ਕਿਉਂਕਿ ਜੇ ਇਹ ਆਪਾਂ ਆਪਸ਼ਨ ਯੂਜ਼ ਕਰੀਏ ਤਾਂ ਤੁਸੀਂ ਸਾਡੀ ਅਗਲੀ ਟਿਪ ਤੋਂ ਵਾਂਝੇ ਰਹਿ ਜਾਓਗੇ। ਕਾਫੀ ਟਾਈਮ ਬਾਅਦ ਯੂਜ਼ ਕੀਤਾ ਮੈਂ ਵਰਡ। ਤੇ ਹੁਣ ਜੇ ਤੁਹਾਡਾ ਇਹ ਆਪਸ਼ਨ ਆਫ ਹੈ ਤੇ ਤੁਸੀਂ ਸਕਰੋਲ ਅਪ ਜਾਂ ਡਾਊਨ ਕਰਦੇ ਹੋ ਤਾਂ ਤੁਹਾਡੀ ਜਿਹੜੀ ਇਮੇਜ ਹੈ ਉਹ ਸਕਰੋਲ ਅਪ ਜਾਂ ਡਾਊਨ ਹੁੰਦੀ ਹੈ ਤੇ ਜੇ ਤੁਸੀਂ ਕੰਟਰੋਲ ਪ੍ਰੈਸ ਕਰਕੇ ਸਕਰੋਲ ਅਪ ਜਾਂ ਡਾਊਨ ਕਰਦੇ ਹੋ ਤਾਂ ਜਿਹੜੀ ਤੁਹਾਡੀ ਇਮੇਜ ਹੈ ਉਹ ਲੈਫਟ ਜਾਂ ਰਾਈਟ ਨੂੰ ਸਕਰੋਲ ਹੁੰਦੀ ਆ। ਇਹ ਆਪਸ਼ਨ ਮੈਂ ਜ਼ਿਆਦਾਤਰ ਉਸ ਟਾਈਮ ਯੂਜ਼ ਕਰਦਾ ਜਦੋਂ ਮੈਂ ਕਾਫੀ ਜ਼ਿਆਦਾ ਜ਼ੂਮ ਇਨ ਕੀਤੀ ਹੁੰਦੀ ਹੈ ਇਮੇਜ ਤੇ ਮੈਂ ਸਿਰਫ ਥੋੜ੍ਹਾ ਜਿਹਾ ਹੀ ਇਮੇਜ ਨੂੰ ਹਿਲਾਉਣਾ ਹੁੰਦਾ। ਪਰ ਜੇ ਤੁਸੀਂ ਜ਼ੂਮ ਵਿਦ ਸਕਰੋਲ ਵਾਲਾ ਆਪਸ਼ਨ ਔਨ ਕੀਤਾ ਹੋਇਆ ਤਾਂ ਤੁਹਾਡਾ ਇਹ ਸਕਰੋਲਿੰਗ ਵਾਲਾ ਜਿਹੜਾ ਫੰਕਸ਼ਨ ਹੈ ਇਹ ਕੰਮ ਨਹੀਂ ਕਰਦਾ ਕਿਉਂਕਿ ਜਦੋਂ ਤੁਸੀਂ ਸਕਰੋਲ ਅਪ ਜਾਂ ਡਾਊਨ ਕਰਦੇ ਹੋ ਤਾਂ ਉਹ ਜ਼ੂਮ ਹੋਏਗਾ ਤੇ ਜੇ ਕੰਟਰੋਲ ਪ੍ਰੈਸ ਕਰਕੇ ਸਕਰੋਲ ਅਪ ਜਾਂ ਡਾਊਨ ਕੀਤਾ ਤਾਂ ਕੁਝ ਵੀ ਨਹੀਂ ਹੋਏਗਾ। ਆਪਣੇ ਹੈਂਡ ਟੂਲ ਨੂੰ ਟੈਂਪਰੇਰੀਲੀ ਯੂਜ਼ ਕਰਨ ਲਈ ਤੁਸੀਂ ਸਪੇਸ ਬਾਰ ਤੇ ਕਲਿੱਕ ਕਰ ਸਕਦੇ ਹੋ ਜਿਹਦੇ ਨਾਲ ਤੁਹਾਡਾ ਹੈਂਡ ਟੂਲ ਟੈਂਪਰੇਰੀਲੀ ਇੰਗਲਿਸ਼ ਇੰਨੀ ਔਖੀ ਕਿਉਂ ਹੁੰਦੀ ਆ, ਜਿਹਦੇ ਨਾਲ ਤੁਹਾਡਾ ਜਿਹੜਾ ਹੈਂਡ ਟੂਲ ਆ ਉਹ ਟੈਂਪਰੇਰੀਲੀ ਸਾਹਮਣੇ ਆ ਜਾਏਗਾ ਤੇ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਜਦੋਂ ਵੀ ਤੁਸੀਂ ਕੋਈ ਹੋਰ ਟੂਲ ਸਿਲੈਕਟ ਕੀਤਾ ਹੋਇਆ। ਤੇ ਹੁਣ ਜ਼ੂਮ ਟੂਲ ਨੂੰ ਟੈਂਪਰੇਰੀਲੀ ਐਕਸੈਸ ਕਰਨ ਦੇ ਲਈ ਪ੍ਰੈਸ ਕਰੋ ਆਲਟ ਤੇ ਸਪੇਸ ਆਪਣੇ ਕੀਬੋਰਡ ਤੇ ਜਿਹਦੇ ਨਾਲ ਤੁਹਾਡੇ ਮਾਊਸ ਦਾ ਪੁਆਇੰਟਰ ਵੀ ਜ਼ੂਮ ਟੂਲ ਦੇ ਆਈਕਨ ਦੇ ਵਿੱਚ ਚੇਂਜ ਹੋ ਜਾਏਗਾ ਤੇ ਤੁਸੀਂ ਆਪਣੀ ਫੋਟੋ ਤੇ ਕਲਿੱਕ ਤੇ ਡਰੈਗ ਕਰੋ ਜ਼ੂਮ ਇਨ ਜਾਂ ਜ਼ੂਮ ਆਊਟ ਕਰਨ ਦੇ ਲਈ। ਤੇ ਨੈਵੀਗੇਸ਼ਨ ਦਾ ਇੱਕ ਹੋਰ ਤਰੀਕਾ ਹੈ, ਤੁਸੀਂ ਆਪਣੇ ਕੀਬੋਰਡ ਤੇ ਪ੍ਰੈਸ ਤੇ ਹੋਲਡ ਕਰੋ H ਤੇ ਕਲਿੱਕ ਤੇ ਡਰੈਗ ਕਰੋ ਆਪਣੀ ਇਮੇਜ ਦੇ ਉੱਤੇ ਜਿੱਥੇ ਵੀ ਤੁਸੀਂ ਆਪਣੀ ਸਕਰੀਨ ਨੂੰ ਸ਼ਿਫਟ ਕਰਨਾ। ਤੁਸੀਂ ਦੇਖੋਗੇ ਸਾਡੀ ਜਿਹੜੀ ਇਮੇਜ ਹੈ ਇੱਕਦਮ ਹੀ ਜ਼ੂਮ ਆਊਟ ਹੋ ਜਾਂਦੀ ਹੈ। ਤੁਸੀਂ ਕਿਸੇ ਵੀ ਜਗ੍ਹਾ ਜਿੱਥੇ ਆਪਣੀ ਸਕਰੀਨ ਨੂੰ ਸ਼ਿਫਟ ਕਰਨਾ ਉੱਥੇ ਮਾਊਸ ਆਪਣਾ ਲਿਜਾ ਕੇ ਤੇ ਉੱਥੇ ਆਪਣਾ ਕਲਿੱਕ ਜਿਹੜਾ ਉਹ ਛੱਡ ਦਿਓ ਜਿਹਦੇ ਨਾਲ ਕੀ ਹੋਏਗਾ ਤੁਹਾਡੀ ਜਿਹੜੀ ਸਕਰੀਨ ਹੈ ਉਹ ਉਸ ਏਰੀਆ ਦੇ ਵਿੱਚ ਫਿੱਟ ਹੋ ਜਾਏਗੀ। ਬਸ H ਪ੍ਰੈਸ ਕਰੋ, ਕਿਸੇ ਵੀ ਜਗ੍ਹਾ ਕਲਿੱਕ ਤੇ ਡਰੈਗ ਕਰੋ ਤੇ ਉਸੀ ਜਗ੍ਹਾ ਤੁਹਾਡੀ ਜਿਹੜੀ ਇਮੇਜ ਹੈ ਉਹ ਜ਼ੂਮ ਹੋ ਜਾਏਗੀ।
ਤੇ ਇਸ ਆਪਸ਼ਨ ਲਈ ਸਿਰਫ ਇੱਕ ਨਹੀਂ ਬਲਕਿ ਦੋ ਸ਼ਾਰਟਕਟਸ ਨੇ। ਇੱਕ ਹੈਗਾ H ਤੇ ਇੱਕ ਹੈਗਾ ਸਪੇਸ ਪ੍ਰੈਸ ਕਰਕੇ ਰੱਖੋ ਤੇ ਫਿਰ Z। ਤੇ ਸੇਮ ਉਹੀ ਫੰਕਸ਼ਨ ਹੋਏਗਾ ਜਿਸ ਤਰ੍ਹਾਂ ਕਿ ਤੁਸੀਂ H ਪ੍ਰੈਸ ਕਰਕੇ ਆਪਣੀ ਇਮੇਜ ਨੂੰ ਸ਼ਿਫਟ ਕਰਦੇ ਹੋ, ਬਸ ਸ਼ਾਰਟਕਟ ਦੋ ਅਲੱਗ-ਅਲੱਗ ਨੇ। ਤੇ ਇੱਥੇ ਥੱਲੇ ਇੱਕ ਹੋਰ ਬਾਕਸ ਹੈਗਾ ਜਿਹਦੇ ਵਿੱਚ ਤੁਸੀਂ ਆਪਣੀ ਜਿਹੜੀ ਜ਼ੂਮ ਦੀ ਵੈਲਿਊ ਹੈ ਉਹ ਐਂਟਰ ਕਰ ਸਕਦੇ ਹੋ ਤੇ ਉਸ ਵੈਲਿਊ ਦੇ ਅਨੁਸਾਰ ਤੁਹਾਡੀ ਜਿਹੜੀ ਇਮੇਜ ਹੈ ਉਹ ਜ਼ੂਮ ਹੋ ਜਾਏਗੀ। ਜਿਵੇਂ ਹੁਣ ਮੈਂ ਇੱਥੇ ਐਂਟਰ ਕੀਤਾ 50 ਤੇ ਪ੍ਰੈਸ ਐਂਟਰ, ਤੇ ਹੁਣ ਇਹ ਇਮੇਜ ਹੈ ਜਿਹੜੀ ਉਹ 50% ਜਿੰਨੀ ਜ਼ੂਮ ਹੋ ਗਈ ਹੈ। ਜਾਂ ਫਿਰ ਪ੍ਰੈਸ ਕੀਤਾ ਮੈਂ 100 ਤੇ ਐਂਟਰ ਤੇ ਹੁਣੇ 100% ਹੋ ਗਈ, ਜਾਂ ਫਿਰ ਜਿੰਨੀ ਮਰਜ਼ੀ 500 ਤੇ ਐਂਟਰ 500%। ਇਸ ਤਰ੍ਹਾਂ ਤੁਸੀਂ ਜਿੰਨੀ ਵੀ ਚਾਹੋ ਉਨੀ ਵੈਲਿਊ ਐਂਟਰ ਕਰਕੇ ਤੇ ਆਪਣੀ ਇਮੇਜ ਨੂੰ ਉਹਨਾਂ ਤੁਸੀਂ ਜ਼ੂਮ ਕਰ ਸਕਦੇ ਹੋ। ਇਹ ਵੀਡੀਓ ਦੇਖਦੇ ਦੇਖਦੇ ਤੁਹਾਡਾ ਧਿਆਨ ਇਸ ਵਿੰਡੋ ਦੇ ਉੱਤੇ ਜ਼ਰੂਰ ਗਿਆ ਹੋਣਾ। ਇਹਦਾ ਨਾਮ ਹੈ ਨੈਵੀਗੇਟਰ ਵਿੰਡੋ। ਇੱਥੇ ਲਗਭਗ ਨੈਵੀਗੇਸ਼ਨ ਲਈ ਸਭ ਕੁਝ ਇੱਕੋ ਜਗ੍ਹਾ, ਸਾਰੇ ਫੰਕਸ਼ਨ ਇਕੱਠੇ ਹੋਏ ਪਏ ਆ। ਤੇ ਜੇ ਇਹ ਵਿੰਡੋ ਤੁਹਾਡੇ ਕੋਲ ਅਵੇਲੇਬਲ ਨਹੀਂ ਹੈਗੀ ਤਾਂ ਤੁਸੀਂ ਜਾ ਸਕਦੇ ਹੋ ਵਿੰਡੋ ਮੈਨਿਊ ਦੇ ਉੱਪਰ ਤੇ ਥੱਲੇ ਨੈਵੀਗੇਟਰ। ਇਸ ਵਿੰਡੋ ਦੇ ਥੱਲੇ ਤੁਹਾਨੂੰ ਇੱਕ ਸਲਾਈਡਰ ਨਜ਼ਰ ਆਏਗਾ ਜਿਹਨੂੰ ਤੁਸੀਂ ਸਲਾਈਡ ਕਰਕੇ ਜ਼ੂਮ ਇਨ ਜਾਂ ਜ਼ੂਮ ਆਊਟ ਕਰ ਸਕਦੇ ਹੋ ਆਪਣੀ ਇਮੇਜ ਨੂੰ, ਜਾਂ ਫਿਰ ਨਾਲ ਜਿਹੜੇ ਦੋ ਛੋਟੇ ਛੋਟੇ ਆਈਕਨ ਬਣੇ ਆ ਤੁਸੀਂ ਉਹਨਾਂ ਤੇ ਕਲਿੱਕ ਕਰਕੇ ਵੀ ਜ਼ੂਮ ਇਨ ਜਾਂ ਜ਼ੂਮ ਆਊਟ ਕਰ ਸਕਦੇ ਹੋ। ਤੇ ਉੱਪਰ ਇਮੇਜ ਪ੍ਰੀਵਿਊ ਦੇ ਅੰਦਰ ਬਣੇ ਰੈੱਡ ਬਾਕਸ ਦੇ ਉੱਤੇ ਕਲਿੱਕ ਤੇ ਡਰੈਗ ਕਰਨ ਨਾਲ ਤੁਸੀਂ ਆਪਣੀ ਇਮੇਜ ਦੇ ਅੰਦਰ ਸਕਰੋਲਿੰਗ ਜਾਂ ਫਿਰ ਪੈਨਿੰਗ ਵੀ ਕਰ ਸਕਦੇ ਹੋ। ਤੇ ਇੱਥੇ ਥੱਲੇ ਉਹ ਸੇਮ ਬਾਕਸ ਮੌਜੂਦ ਹੈ ਜਿਹਦੇ ਵਿੱਚ ਤੁਸੀਂ ਆਪਣੀ ਜ਼ੂਮ ਵੈਲਿਊ ਐਂਟਰ ਕਰਕੇ ਆਪਣੀ ਇਮੇਜ ਨੂੰ ਉਸ ਵੈਲਿਊ ਜਿੰਨਾ ਜ਼ੂਮ ਕਰ ਸਕਦੇ ਹੋ। ਬਸ ਐਂਟਰ ਕਰੋ ਆਪਣੀ ਜ਼ੂਮ ਵੈਲਿਊ ਤੇ ਪ੍ਰੈਸ ਕਰੋ ਐਂਟਰ। ਤੇ ਹੁਣ ਵਾਰੀ ਆਉਂਦੀ ਹੈ ਕੀਬੋਰਡ ਸ਼ਾਰਟਕਟਸ ਦੀ। ਆਪਣੇ ਕੀਬੋਰਡ ਤੇ ਕੰਟਰੋਲ ਹੋਲਡ ਕਰਕੇ ਰੱਖੋ ਤੇ ਪ੍ਰੈਸ ਕਰੋ ਪਲੱਸ ਜ਼ੂਮ ਇਨ ਕਰਨ ਲਈ ਤੇ ਪ੍ਰੈਸ ਕਰੋ ਮਾਈਨਸ ਜ਼ੂਮ ਆਊਟ ਕਰਨ ਦੇ ਲਈ। ਤੇ ਹੁਣ ਸਾਡੇ ਕੋਲ ਲਾਸਟ ਵਿੱਚ ਫੰਕਸ਼ਨ ਰਹਿ ਗਿਆ ਹੈ ਜ਼ੂਮ ਟੂ ਐਕਚੁਅਲ ਪਿਕਸਲਸ ਤੇ ਫਿਟ ਟੂ ਸਕਰੀਨ। ਤੇ ਇਹ ਯੂਜ਼ ਕਰਨ ਦੇ ਥੋੜੇ ਬਹੁਤ ਅਲੱਗ-ਅਲੱਗ ਤਰੀਕੇ ਨੇ ਜਿਨ੍ਹਾਂ ਬਾਰੇ ਹੁਣ ਮੈਂ ਗੱਲ ਕਰਨ ਜਾ ਰਿਹਾ। ਤਾਂ ਸਭ ਤੋਂ ਪਹਿਲਾਂ ਆਉਂਦੇ ਆ ਸਾਡੇ ਕੋਲ ਕੀਬੋਰਡ ਸ਼ਾਰਟਕਟਸ। 100% ਜ਼ੂਮ ਕਰਨ ਦੇ ਲਈ ਪ੍ਰੈਸ ਕਰੋ Ctrl+1 ਤੇ ਫਿਟ ਟੂ ਸਕਰੀਨ ਕਰਨ ਲਈ ਪ੍ਰੈਸ ਕਰੋ Ctrl+0। ਤੇ ਯਾਦ ਰਹੇ ਕਿ 1 ਤੇ 0 ਸਾਡੇ ਨੰਬਰ ਪੈਡ ਦੇ ਵਿੱਚੋਂ ਹੈ, ਅਲਫਾਬੈਟ ਦੇ ਉੱਪਰ ਵਾਲੇ ਨੰਬਰ 'ਚੋਂ ਨਹੀਂ, ਕਿਉਂਕਿ ਉਹ ਪ੍ਰੈਸ ਕਰਨ ਨਾਲ ਕੁਝ ਨਹੀਂ ਹੋਣ ਲੱਗਾ। ਤੇ ਅਗਲਾ ਜਿਹੜਾ ਸਾਡਾ ਤਰੀਕਾ ਹੈਗਾ, ਤੁਸੀਂ ਹੈਂਡ ਟੂਲ ਜਾਂ ਜ਼ੂਮ ਟੂਲ ਦੇ ਵਿੱਚੋਂ ਕੋਈ ਵੀ ਟੂਲ ਚੂਜ਼ ਕਰੋ ਤੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਐਕਚੁਅਲ ਪਿਕਸਲਸ, ਫਿਟ ਟੂ ਸਕਰੀਨ ਤੇ ਫਿਲ ਸਕਰੀਨ ਨਾਮ ਦੇ ਕੁਝ ਬਟਨ ਹੈਗੇ ਨੇ। ਐਕਚੁਅਲ ਪਿਕਸਲਸ ਤੇ ਜਦ ਤੁਸੀਂ ਕਲਿੱਕ ਕਰਦੇ ਹੋ ਤਾਂ ਤੁਹਾਡੀ ਇਮੇਜ ਜਿਹੜੀ ਆ 100% ਜ਼ੂਮ ਹੋ ਜਾਂਦੀ ਹੈ। ਫਿਟ ਟੂ ਸਕਰੀਨ ਤੇ ਕਲਿੱਕ ਕਰਨ ਦੇ ਨਾਲ ਇਹ ਸਕਰੀਨ ਦੇ ਵਿੱਚ ਫਿੱਟ ਹੋ ਜਾਂਦੀ ਆ। ਤੇ ਫਿਲ ਸਕਰੀਨ ਨਾਲ ਕੀ ਹੈ, ਜਿਹੜਾ ਸਾਡਾ ਕੈਨਵਸ ਹੈ ਉਹ ਪੂਰਾ ਦਾ ਪੂਰਾ ਸਾਡੀ ਵਰਕ ਸਪੇਸ ਦੇ ਵਿੱਚ ਫਿਲ ਹੋ ਜਾਂਦਾ ਤੇ ਸਾਡੇ ਕੋਲ ਕੋਈ ਖਾਲੀ ਜਗ੍ਹਾ ਨਹੀਂ ਹੁੰਦੀ। ਤੇ ਪ੍ਰਿੰਟ ਸਾਈਜ਼ ਦੇ ਨਾਲ ਕੀ ਹੈ, ਜਿਹੜੀ ਸਾਡੀ ਇਮੇਜ ਹੈ ਉਹ ਪ੍ਰਿੰਟ ਰੈਜ਼ੋਲਿਊਸ਼ਨ ਦੇ ਵਿੱਚ ਜ਼ੂਮ ਹੋ ਜਾਂਦੀ ਹੈ, ਜਿਹਦਾ ਮਤਲਬ ਜਦੋਂ ਸਾਡੀ ਇਮੇਜ ਪ੍ਰਿੰਟ ਹੋਏਗੀ ਤਾਂ ਉਹਦੀ ਕੁਆਲਿਟੀ ਕਿੱਦਾਂ ਦੀ ਹੋਏਗੀ ਉਹ ਆਪਾਂ ਇਹਦੇ ਨਾਲ ਦੇਖ ਸਕਦੇ ਹਾਂ। ਜਾਂ ਫਿਰ ਅਗਲਾ ਤਰੀਕਾ, ਤੁਸੀਂ ਸਿੱਧਾ ਵਿਊ ਮੈਨਿਊ ਤੇ ਜਾਓ, ਉੱਥੇ ਜਾ ਕੇ ਫਿਟ ਟੂ ਸਕਰੀਨ ਜਾਂ ਫਿਰ ਐਕਚੁਅਲ ਪਿਕਸਲਸ ਜਾਂ ਫਿਰ ਪ੍ਰਿੰਟ ਸਾਈਜ਼, ਕੋਈ ਵੀ ਆਪਸ਼ਨ ਤੁਸੀਂ ਸਿੱਧਾ ਉੱਧਰੋਂ ਦੀ ਚੂਜ਼ ਕਰ ਸਕਦੇ ਹੋ। ਤੇ ਅੱਜ ਦੀ ਲਾਸਟ ਸਾਡੀ ਟਿਪ ਹੈ, ਤੁਸੀਂ ਸਿੱਧਾ ਜ਼ੂਮ ਟੂਲ ਤੇ ਡਬਲ ਕਲਿੱਕ ਕਰੋ 100% ਜ਼ੂਮ ਕਰਨ ਲਈ ਤੇ ਹੈਂਡ ਟੂਲ ਤੇ ਡਬਲ ਕਲਿੱਕ ਕਰੋ ਫਿਟ ਟੂ ਸਕਰੀਨ ਕਰਨ ਦੇ ਲਈ। ਤੇ ਇਹਦੇ ਨਾਲ ਹੀ ਖਤਮ ਹੁੰਦੀਆਂ ਸਾਡੀਆਂ ਨੈਵੀਗੇਸ਼ਨ ਟਿਪਸ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ, ਤੇ ਡਿਸਕ੍ਰਿਪਸ਼ਨ ਦੇ ਵਿੱਚ ਮੇਰੇ ਫੇਸਬੁੱਕ ਪੇਜ ਦਾ ਲਿੰਕ ਹੈ ਤੇ ਉਹਨੂੰ ਵੀ ਪਲੀਜ਼ ਲਾਈਕ ਤੇ ਫੋਲੋ ਜ਼ਰੂਰ ਕਰਿਓ। ਤੇ ਜੇ ਮੇਰੇ ਕੋਲੋਂ ਕੋਈ ਟਿਪ ਰਹਿ ਗਈ ਹੋਏ ਜਾਂ ਤੁਹਾਡੇ ਕੋਲ ਕੋਈ ਹੋਰ ਟਿਪ ਹੋਏ ਨੈਵੀਗੇਸ਼ਨ ਦੇ ਲਈ ਜਾਂ ਫਿਰ ਕੋਈ ਵੀ ਹੋਰ ਸੁਜੈਸ਼ਨ ਹੋਏ ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਟਾਈਪ ਕਰਿਓ। ਤੇ ਇਹਦੇ ਨਾਲ ਖਤਮ ਹੁੰਦੀ ਹੈ ਸਾਡੀ ਅੱਜ ਦੀ ਵੀਡੀਓ।